ਕੀ ਤੁਹਾਡੇ ਗੋਡਿਆਂ ਜਾਂ ਉਂਗਲੀਆਂ ਵਿੱਚੋਂ ਆਵਾਜ਼ ਆਉਂਦੀ ਹੈ? ਇਸ ਚੀਜ਼ ਨੂੰ ਇੰਨਾ ਹਲਕਾ ਵੀ ਨਾ ਲਓ। ਕਦੀ-ਕਦੀ ਆਵਾਜ਼ ਆਣਾ ਤਾਂ ਨਾਰਮਲ ਹੁੰਦਾ ਹੈ, ਪਰ ਜੇ ਇਸ ਚੀਜ਼ ਦੇ ਨਾਲ ਦਰਦ, ਸੋਜ ਜਾਂ ਜਕੜਨ ਆ ਰਹੀ ਹੈ ਤਾਂ ਇਹ ਕਾਰਟਿਲੇਜ ਦੇ ਖਰਾਬ ਹੋਣ ਦੀ ਨਿਸ਼ਾਨੀ ਹੋ ਸਕਦੀ ਹੈ। ਇਹ ਤਿੰਨ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਨ ਦੇ ਨਾਲ ਬਾਡੀ ਨੂੰ ਡੈਮੇਜ ਵੱਧਦਾ ਹੈ। ਇਗਨੋਰ ਨਾ ਕਰੋ, ਬਾਡੀ ਦੇ ਛੋਟੇ-ਛੋਟੇ ਸਿਗਨਲਸ ਨੂੰ ਜ਼ਰੂਰ ਸਮਝੋ, ਕਿਉਂਕਿ ਇਹੀ ਚੀਜ਼ ਤੁਹਾਨੂੰ ਫਿਊਚਰ ਪ੍ਰੋਬਲਮਸ ਤੋਂ ਬਚਾਏਗੀ। ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਤਰੁਣਦੀਪ ਸਿੰਘ। ਹੋਰ ਇਹੋ ਜਿਹੇ ਕੰਟੈਂਟ ਲਈ ਸਾਨੂੰ ਫੋਲੋ ਜ਼ਰੂਰ ਕਰੋ।